सर जी देखियो, मैं तो एक टॉपिक सेंड किया था, मैं मुनीर न्याजी वाला ही था, सेंड करियो। आज शायद नेट प्रॉब्लम हैगी है या फिर बच्चे नमाज पढ़ रहे हैं। वो ना हमने क्लास आज जल्दी स्टार्ट कर दी थी, इस वजह से बच्चे आई थिंक कंफ्यूज हैं। चलो अभी 9 बजे है ना, पहले भी 9 बजे आ जाते हैं, शायद अभी 9 बजे आ जाएंगे। चलें कोई बात तो मैंने आपको पेज सेंड किया, वो इधर शेयर कीजिएगा पेज। नहीं। जी, मैं कर रहा हूँ। आज ना वो बच्ची पता नहीं कहाँ है जो क्वेश्चन करती है, आज वो आई नहीं क्लास में अभी। ये आप ना जो भी सेंड करते हैं ना ग्रुप में जी जी सेंड कर दिया करें, उधर से इजी हो जाता है शेयर करने में। ठीक है सर। सर अभी मैंने सेंड किया हुआ है आपको पेज। सर ना वही इधर शो तो नहीं हो रहा पेज। बस हो गया, शो हो रहा है। जी, अब हो रहा है। चलो थोड़ा बहुत डर है लेकिन हो रहा है बस। जी हो रहे हैं, अब ठीक हो रहे हैं, अब मुनीर ठीक है। नियाज जी, जी, अब हो रहे हैं। बच्चे पंजाबी दे विच ना, मतलब आपा जिहड़े हैगे आ ना, सारा अपना साल चाहे सीएसएस कर आपा करदे आ, जदों पीएमएस करदे आ, या होर जिदां तहसीलदार नैब तहसीलदार दे पेपर हुंदे आ ना, उहनूं क्रैक करन वास्ते अपना सारे दा सारा फोकस किहदे ते हुंदा वा? सारे दा सारा फोकस अपना इंग्लिश ते हुंदा वा। आपा ना उर्दू नूं देखदे आ, ना इस्लामियत नूं देखदे आ, ना आपा पंजाबी नूं देखदे आ। आपां कहिंदे आ अपनी गल घर दी गल कर लैंगे फिर की होया। लेकिन जिहड़ा सब तों ज्यादा पेपर अपना मार खांदा ना सीएसएस दे विच ते पीएमएस दे विच इंग्लिश तो बाद, वो इस्लामिया दा पेपर मार खांदा वा। ते आपां नूं जिहड़ा बहुते नंबर दे जांदा ना, जिहड़ा पेपर आपां नूं कढ जांदा, कढ देंदा मतलब ये हा कि जिहड़ा आपां नूं मैरिट ते लिआउंदा वा, वो पंजाबी दा पेपर हुंदा वा। पंजाबी दे विच आपां थोड़ी जिही एफर्ट कर लईए ना, ते 80+ नंबर ते आपणे उदां ही आ जांदे आ। यानी जिहड़ा निकम्मे तो निकम्मा बच्चा भी होएगा ना, जिहड़ा सारा साल नहीं पढ़ेगा, जिहनूं पंजाबी बिल्कुल नहीं आउंदी, 50 नंबर तो वह भी लै लएगा, जे 40 या 45 50 नंबर तो उन्हें भी ले लेने। अगर तुसी थोड़ी जी एफर्ट कर लो ना, 80+ नंबर थोड़े बन जाने हैं। इहदा मतलब आ 80+ लैण दा मतलब ये है कि थोड़े कुछ इदां दे सब्जेक्ट होणगे ना, जिहड़ा थोड़ा पेपर उत्ते थले हो गया होएगा, नहीं सही होए होएगा। ते जिहड़ा आ थोड़ा पेपर आ ना पंजाबी दा पेपर, इन्हें थोड़ा मार्जिन च ले आना वा। ਆਪਾਂ ਇੱਥੇ ਪੜ੍ਹਦੇ ਹਾਂ ਮੁਨੀਰ ਨਿਆਜ਼ੀ ਜੀ ਦਾ, ਮੈਂ ਤੁਹਾਨੂੰ ਦੱਸਿਆ ਸੀ ਨਾ ਪੰਜਾਬੀ ਬੋਲੀ ਦਾ ਪਿਛੋਕੜ ਬਹੁਤ ਇੰਪੋਰਟੈਂਟ ਪੇਪਰ ਆ। ਜਿਹੜੇ ਲੋਕ ਗੀਤ ਆ ਨਾ ਉਹ ਵੀ ਪੇਪਰ ਚ ਆਉਂਦੇ ਆ, ਉਹ ਵੀ ਬਹੁਤ ਇੰਪੋਰਟੈਂਟ ਆ। ਹੁਣ ਜਿੱਦਾਂ ਮੁਨੀਰ ਨਿਆਜ਼ੀ ਆ, ਮੁਨੀਰ ਨਿਆਜ਼ੀ ਦੇ ਬਾਰੇ ਸ਼ੋਰਟ ਕੁਐਸਚਨ ਵੀ ਪੁੱਛ ਜਾਂਦਾ ਵਾ ਕਿ ਮੁਨੀਰ ਨਿਆਜ਼ੀ ਦਾ ਅਸਲ ਨਾਮ ਕੀ ਸੀ। ਤੇ ਮੁਨੀਰ ਨਿਆਜ਼ੀ ਜਿਹੜਾ ਵਾ ਨਾ ਉਹਦਾ ਅਸਲ ਨਾਮ ਸੀ ਮੁਨੀਰ ਅਹਿਮਦ ਖਾਨ। ਤੇ ਇਹ ਵੀ ਪੁੱਛ ਲੈਂਦਾ ਕਦੀ ਕਦੀ ਪੇਪਰ ਦੇ ਵਿੱਚ ਕਿ ਮੁਨੀਰ ਨਿਆਜ਼ੀ ਦੇ ਜਿਹੜੇ ਵਾਲਿਦ ਸੀਗੇ ਉਹਨਾਂ ਦਾ ਨਾਮ ਕੀ ਸੀ। ਮੁਨੀਰ ਨਿਆਜ਼ੀ ਦੇ ਜਿਹੜੇ ਵਾਲਿਦ ਸੀ ਨਾ ਉਹਦਾ ਨਾਮ ਆ ਫਤਿਹ ਮੁਹੰਮਦ, ਤੇ ਕਦੋਂ ਪੈਦਾ ਹੋਏ ਸੀ? 9 ਅਪ੍ਰੈਲ 1928 ਨੂੰ ਹੁਸ਼ਿਆਰਪੁਰ ਦੇ ਇੱਕ ਪਿੰਡ ਵਿੱਚ, ਖਾਨਪੁਰ ਭਾਰਤ ਵਿੱਚ ਪੈਦਾ ਹੋਏ ਸੀ। ਪ੍ਰਾਇਮਰੀ ਤੱਕ ਆਪਣੀ ਤਾਲੀਮ ਪਿੰਡ ਵਿੱਚੋਂ ਹਾਸਿਲ ਕੀਤੀ ਸੀ। ਠੀਕ ਹੈ, ਮੁਨੀਰ ਨਿਆਜ਼ੀ ਜਿਹੜੇ ਆ ਨਾ ਇਹ ਬਹੁਤ ਉੱਚੀ ਚੋਟੀ ਦੇ ਸ਼ਾਇਰ ਆ। ਮੁਨੀਰ ਨਿਆਜ਼ੀ ਆਪਣੇ ਪਿੰਡ ਵਿੱਚੋਂ ਹਾਸਿਲ ਕੀਤੀ, ਮੈਟ੍ਰਿਕ ਦਾ ਇਮਤਿਹਾਨ ਹੁਸ਼ਿਆਰਪੁਰ ਤੋਂ ਪਾਸ ਕੀਤਾ, ਬੀਏ ਤੱਕ ਤਾਲੀਮ ਜਲੰਧਰ, ਸ੍ਰੀਨਗਰ, ਬਹਾਵਲਪੁਰ ਤੇ ਲਾਹੌਰ ਦੇ ਕਾਲਜਾਂ ਵਿੱਚੋਂ ਹਾਸਿਲ ਕੀਤੀ। 1947 ਦੇ ਵਿੱਚ ਹਿਜਰਤ ਕਰਕੇ ਸਾਹੀਵਾਲ ਆ ਗਏ, ਉੱਥੇ 7 ਰੰਗ ਦੇ ਨਾਲ ਨਾਲ ਇੱਕ ਹਫ਼ਤ ਰੋਜ਼ਾ ਸਲਾਨਾ ਰਿਸਾਲਾ ਕੱਢਿਆ। ਇਸ ਤੋਂ ਬਾਅਦ ਲਾਹੌਰ ਆ ਗਏ, ਸਹਾਫ਼ਤ ਦਾ ਪੇਸ਼ਾ ਇਖਤਿਆਰ ਕੀਤਾ, ਕਈ ਫਿਲਮਾਂ ਤੇ ਗਾਣੇ ਵੀ ਲਿਖੇ। ਉਹਨਾਂ ਨੇ ਹੋਰ ਵੀ ਕੰਮ ਕੀਤੇ, ਮਤਲਬ ਇੱਕ ਤਾਂ ਉਹਨਾਂ ਨੇ ਸਕੂਲ ਜੁਆਇਨ ਕਰ ਲਿਆ ਸੀ ਨਾ ਬੀਏ ਕਰਨ ਤੋਂ ਬਾਅਦ, ਉਹਨਾਂ ਦੀ ਜੋਬ ਹੋ ਗਈ ਸੀ। ਜੋਬ ਕਰਨ ਦੇ ਨਾਲ ਨਾਲ ਉਹਨਾਂ ਨੇ ਹੋਰ ਵੀ ਕੰਮ ਕੀਤੇ ਸੀ, ਕਦੀ ਰਿਸਾਲਾ ਲਿਖ ਲੈਂਦੇ ਸੀ, ਕਦੀ ਸ਼ਾਇਰੀ ਕਰ ਲੈਂਦੇ ਸੀ। ਪਰ ਉਹਨਾਂ ਦਾ ਜਿਹੜਾ ਸਭ ਤੋਂ ਜ਼ਿਆਦਾ ਟੇਸਟ ਬਣਿਆ ਨਾ, ਉਹ ਪੰਜਾਬੀ ਦੇ ਵਿੱਚ ਜਿਹੜੀ ਸ਼ਾਇਰੀ ਸ਼ੇਰੀ ਆ ਨਾ ਇਹਦੇ ਵਿੱਚ ਬੜਨ ਲੱਗ ਪਿਆ ਸੀ। ਫਿਰ ਉਹਨਾਂ ਨੇ ਸਾਰੇ ਕੰਮ ਛੱਡਤੇ ਸੀ ਤੇ ਮੁਨੀਰ ਨਿਆਜ਼ੀ ਨੇ ਨਾ ਇਹਦੇ ਵਿੱਚ ਕਰਨ ਲੱਗ ਪਿਆ ਸੀ, ਉਹ ਸ਼ੇਰੋ ਸ਼ਾਇਰੀ ਕਰਨ ਲੱਗ ਪਿਆ ਸੀ। ਇਹਨਾਂ ਦੀ ਸ਼ੇਰੋ ਸ਼ਾਇਰੀ ਵੀ ਬਹੁਤ ਉੱਚੀ। ਜਿਸ ਤਰ੍ਹਾਂ ਗਿਲਾਸ
ਆ ਤੁਸੀਂ ਸਾਰਿਆਂ ਨੇ ਸ਼ੇਰ ਸੁਣਿਆ ਹੋਣਾ ਮੁਨੀਰ ਨਿਆਜ਼ੀ ਦਾ, ਕੁਝ ਉਂਝ ਵੀ ਰਾਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮ ਦਾ ਤੋਪ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਿਮ ਸਨ, ਕੁਝ ਮੈਨੂੰ ਮਰਨ ਦਾ ਸ਼ੌਕ ਵੀ ਸੀ। ਆ ਮੁਨੀਰ ਨਿਆਜ਼ੀ ਦਾ ਸ਼ੇਰ ਹੈ। ਹੁਣ ਇਹ ਜਿੱਦਾਂ ਮੁਨੀਰ ਨਿਆਜ਼ੀ ਦੇ ਬਾਰੇ ਆ ਜਾਂਦਾ ਨਾ ਪੇਪਰ ਵਿੱਚ ਕਿ ਮੁਨੀਰ ਨਿਆਜ਼ੀ ਦੇ ਬਾਰੇ ਤੁਸੀਂ ਕੀ ਜਾਣਦੇ ਹੋ, ਉਹਦੀ ਜ਼ਿੰਦਗੀ ਦੇ ਬਾਰੇ ਲਿਖੋ ਜਾਂ ਉਹਦੀ ਜ਼ਿੰਦਗੀ ਦੇ ਹਾਲਾਤ ਦੇ ਬਾਰੇ ਤੁਸੀਂ ਲਿਖੋ, ਆਪਾਂ ਹੁਣ ਇਹਦੇ ਕੀ ਲਿਖਣਾ ਵਾ, ਉਹਦੀਆਂ ਆਪਾਂ ਕਿਤਾਬਾਂ ਦੇ ਬਾਰੇ 'ਚ ਲਿਖਣਾ ਵਾ, ਮੁਨੀਰ ਨਿਆਜ਼ੀ ਦੀਆਂ ਕਿਤਾਬਾਂ ਦੇ ਬਾਰੇ ਲਿਖਣਾ ਵਾ, ਫਿਰ ਲਿਖਣਾ ਵਾ ਉਹਨਾਂ ਦੇ, ਯਾਨੀ ਉਹਨਾਂ ਨੇ ਆਪਾਂ ਨੂੰ ਕੀ ਕੀ ਦੱਸਿਆ ਸੀ। ਆ ਵੀ ਸ਼ੇਰ ਉਹਨਾਂ ਦਾ ਵਾ, ਲੰਬੀ ਰਾਤ ਫਰਾਕ ਦੀ ਜਿਵੇਂ ਠੰਡੀ ਸਿੱਲ, ਚੜਿਆ ਚੰਨ ਅਸਮਾਨ ਤੇ ਕੰਬਣ ਲੱਗਾ ਦਿਲ। ਆ ਹੁਣ ਤੁਸੀਂ ਸ਼ੇਰ ਪੜ੍ਹ ਕੇ ਤੁਹਾਨੂੰ ਕੀ ਲੱਗਦਾ ਵਾ ਕਿ ਇਹਦੀ ਹੈਡਿੰਗ ਕੀ ਬਣ ਸਕਦੀ ਆ? ਲੰਬੀ ਰਾਤ ਫਰਾਕ ਦੀ ਜਿਵੇਂ ਠੰਡੀ ਸਿੱਲ, ਚੜਿਆ ਚੰਨ ਅਸਮਾਨ ਤੇ ਕੰਬਣ ਲੱਗਾ ਦਿਲ। ਇਦਾਂ ਆ ਸ਼ੇਰ ਪੜ੍ਹ ਕੇ ਤੇ ਮਾਇੰਡ ਵਿੱਚ ਇਹੀ ਆਉਂਦਾ ਨਾ ਕਿ ਜਿੱਦਾਂ ਉਹਨੇ ਆਪਣੀ ਜ਼ਿੰਦਗੀ ਦੀ ਕੋਈ ਤਕਲੀਫ ਬਿਆਨ ਕੀਤੀ ਆ, ਜਾਂ ਆਪਣੀ ਉਹਨੇ ਜ਼ਿੰਦਗੀ ਦਾ ਕੋਈ ਔਖਾ ਵਕਤ ਬਿਆਨ ਕੀਤਾ ਵਾ। ਜਦੋਂ ਸ਼ੇਰ ਆ ਤੁਹਾਡੇ ਮਾਇੰਡ ਵਿੱਚ ਹੋਏਗਾ ਨਾ, ਜਦੋਂ ਸ਼ੇਅਰ ਤੁਹਾਡੇ ਮਾਇੰਡ ਵਿੱਚ ਹੋਏਗਾ ਨਾ, ਤੇ ਤੁਸੀਂ ਇਹਦੀ ਹੈਡਿੰਗ ਜਿਹੜੀ ਹੈ ਨਾ ਆਪ ਹੀ ਦੇ ਲੇਂਗੇ। ਜਿਹੜੀ ਪਹਿਲਾਂ ਮੈਂ ਤੁਹਾਨੂੰ ਦੱਸਿਆ ਨਾ, ਇਹਦੇ ਵਿੱਚ ਛੋਟ ਪੈਸੇ ਨੇ ਉਹਨੇ ਲਾਜ਼ਮੀ ਚੁੱਕਣੇ ਹੁੰਦੇ ਆ ਉਹਨੇ ਪੇਪਰ ਦੇ ਵਿੱਚ, ਯਾਨੀ ਮੁਨੀਰ ਨਿਆਜ਼ੀ ਦਾ ਅਸਲ ਨਾਮ ਕੀ ਸੀ, ਉਹਨਾਂ ਦੇ ਬਾਪ ਦਾ ਨਾਮ ਕੀ ਸੀ, ਉਹਨਾਂ ਨੇ ਜਿਹੜੀ ਮੁੱਢਲੀ ਤਲੀਮ ਸੀ ਨਾ ਉਹ ਕਿੱਥੋਂ ਹਾਸਿਲ ਕੀਤੀ ਸੀ, ਇਹ ਪੇਪਰ 'ਚ ਹੁੰਦਾ ਵਾ। ਦੂਜਾ ਆਉਂਦਾ ਵਾ, ਇਹ ਵੀ ਕਦੀ ਕਦੀ ਪੁੱਛ ਲੈਂਦਾ ਵਾ, ਯਾਨੀ ਜਿਹੜਾ ਮੈਂ ਤੁਹਾਨੂੰ ਹੁਣ ਸ਼ੇਰ ਦੱਸਿਆ ਸੀ ਨਾ, ਕੁਝ ਉਂਝ ਵੀ ਰਾਵਾਂ ਔਖੀਆਂ ਸਨ, ਇਹ ਕਿਹਦਾ ਸ਼ੇਰ ਵਾ, ਮੁਨੀਰ ਨਿਆਜ਼ੀ ਦਾ ਵਾ ਜਾਂ ਕਿਸੇ ਹੋਰ ਦਾ ਵਾ, ਇਹ ਬਾਕੀ ਸਦੀਕੀ ਦਾ ਵਾ, ਇਹ ਵੀ ਪੁੱਛ ਲੈਂਦਾ ਵਾ। ਅੱਛਾ, ਜਦੋਂ ਆਪਾਂ ਅੱਗੇ ਲਿਖਣਾ ਹੋਵੇ ਨਾ ਇਹਦੇ ਬਾਰੇ ਮੁਨੀਰ ਯਾਦ, ਮਤਲਬ 15 ਨੰਬਰਾਂ ਦਾ ਕੁਐਸਚਨ ਆ, ਤੇ 15 ਨੰਬਰਾਂ ਦੇ ਵਿੱਚ ਆਪਾਂ ਕੁਛ ਨਾ ਕੁਛ ਤੇ ਲਿਖਣਾ ਹੀ ਹੁੰਦਾ ਨਾ। ਮੁਨੀਰ ਨਿਆਜ਼ੀ ਦੇ ਬਾਰੇ ਜਦੋਂ ਆਪਾਂ ਲਿਖਣਾ ਵਾ, ਤੇ ਆਪਾਂ ਲਿਖਣਾ ਵਾ ਸ਼ੋਰ ਕੌਣ ਕਰਨ ਰਿਹਾ ਵਾ ਪਿੱਛੇ, ਮੁਨੀਰ ਨਿਆਜ਼ੀ ਹੋਰ ਕਹਿੰਦੇ ਨੇ ਕਿ ਯਾਨੀ ਆਪਣੀ ਜ਼ਿੰਦਗੀ ਦੇ ਜਦੋਂ ਔਖਾ ਵਕਤ ਦੱਸਦੇ ਨੇ ਉਹਦੇ ਬਾਰੇ ਮੈਂ ਤੁਹਾਨੂੰ ਸ਼ੇਅਰ ਦੱਸਾਂ, ਇਹ ਹੈਡਿੰਗ ਤੁਸੀਂ ਕਿੱਦਾਂ ਕਿੱਦਾਂ ਦੇਣੀ ਆ। ਫਿਰ ਉਸ ਤੋਂ ਬਾਅਦ ਇਹ ਸ਼ੇਅਰ ਲਿਖਣਾ ਵਾ, ਕੁਝ ਉਂਝ ਵੀ ਰਾਵਾਂ ਔਖੇ ਸਨ, ਇਹ ਵੀ ਲਿਖਣਾ ਵਾ ਕਿ ਜਿਹੜਾ ਮੁਨੀਰ ਨਿਆਜ਼ੀ ਜਿਹੜੇ ਬੰਦੇ ਨੂੰ ਚਾਹੁੰਦਾ ਵਾ, ਜਾਂ ਜਿਹੜੇ ਬੰਦੇ ਨੂੰ, ਉਹ ਜਿਹੜਾ ਉਹਦਾ ਮਹਿਬੂਬ ਸੀ, ਉਹਦੇ ਸ਼ਹਿਰ ਦੇ ਲੋਕ ਜਿਹੜੇ ਸਨ ਉਹ ਬੜੇ ਜ਼ਾਲਮ ਸਨ, ਉਹ ਉਹਨੂੰ ਚਾਹੁੰਦਾ ਸੀ ਪਰ ਉਹਦੇ ਸ਼ਹਿਰ ਦੇ ਜਿਹੜੇ ਲੋਕ ਸੀ ਨਾ ਉਹ ਨਹੀਂ ਸੀ ਚਾਹੁੰਦੇ, ਉਹ ਨਹੀਂ ਸੀ ਚਾਹੁੰਦੇ ਕਿ ਮੁਨੀਰ ਨਿਆਜ਼ੀ ਜਿਹੜਾ ਵਾ ਨਾ ਉਹਨਾਂ ਦੇ ਪਿੰਡ ਆਵੇ। ਫਿਰ ਉਸਦੇ ਵਿੱਚ ਨਾ ਵਿਛੜਾਂ ਦਾ ਦੁੱਖ ਬਿਆਨ ਕਰਦਾ ਵਾ, ਇਹ ਵੀ ਸੱਚ, ਵਿਛੜਨ ਵੇਲੇ ਦੁੱਖ ਵੀ ਕਾਫੀ ਹੁੰਦਾ ਏ, ਸਫ਼ਰ ਦੀ ਪਰਛਾਵੇਂ ਵਾਂਗੂ ਪਿੱਛੇ ਪਿੱਛੇ ਰਹਿੰਦਾ ਏ। ਮਤਲਬ ਇਹ ਵੇ ਕਿ ਇਹਨੂੰ ਆਪਾਂ ਹੁਣ ਹਕੀਕੀ ਇਸ਼ਕ ਵਿੱਚ ਵੀ ਲੈ ਕੇ ਜਾ ਸਕਦੇ ਹਾਂ, ਇਹਨੂੰ ਮਿਜਾਜ਼ੀ ਇਸ਼ਕ ਵਿੱਚ ਵੀ ਲੈ ਕੇ ਜਾ ਸਕਦੇ ਹਾਂ। ਉਹ ਕਹਿੰਦਾ ਹੈ ਕਿ ਵਿਛੜਨ ਜਦੋਂ ਕਿਸੇ ਆਪਣੇ ਮਹਿਬੂਬ ਤੋਂ, ਜਾਂ ਕਿਸੇ ਵੀ ਕੋਈ ਇਨਸਾਨ ਹੋ ਸਕਦਾ, ਉਹਦੀ ਮਾਂ ਹੋ ਸਕਦੀ, ਬਾਪ ਹੋ ਸਕਦਾ, ਜਾਂ ਕੋਈ ਵੀ ਭੈਣ ਭਰਾ ਕੋਈ ਵੀ ਹੋ ਸਕਦਾ ਵਾ, ਜਦੋਂ ਉਹਦੇ ਨਾਲ ਆਪਾਂ ਵਿਛੜਦੇ ਹਾਂ ਤੇ ਵਿਛੜਨ ਲੱਗੇ ਦੁੱਖ ਬਹੁਤ ਹੁੰਦਾ ਵਾ। ਇਸ ਵਾਸਤੇ ਉਹ ਕਹਿੰਦਾ ਵਾ ਇਹ ਵੀ ਸੱਚ, ਵਿਛੜਨ ਵੇਲੇ ਦੁੱਖ ਵੀ ਕਾਫੀ ਹੁੰਦਾ ਹੈ, ਸਫਰਾਂ ਦੀ ਪਰਛਾਵੇਂ ਵਾਂਗੂ ਪਿੱਛੇ ਪਿੱਛੇ ਰਹਿੰਦਾ ਹੈ। ਯਾਨੀ ਆਪਾਂ ਉਹਦੇ ਕੋਲ ਤਾਂ ਨਹੀਂ ਹੁੰਦੇ ਉਸ ਇਨਸਾਨ ਦੇ ਕੋਲ, ਪਰ ਆਪਾਂ ਨੂੰ ਦੁੱਖ ਬਹੁਤ ਹੁੰਦਾ ਹੈ ਜਦੋਂ ਆਪਾਂ ਉਹਦੇ ਤੋਂ ਵਿਛੜ ਜਾਂਦੇ ਹਾਂ। ਫਿਰ ਉਹ ਕੀ ਕਹਿੰਦਾ ਹੈ, ਫਿਰ ਉਸ ਬਾਰੇ ਉਹ ਕਹਿੰਦਾ ਹੈ ਕਿ ਸਫ਼ਰ ਵਿੱਚ ਪਰਛਾਵੇਂ ਵਾਂਗੂ ਪਿੱਛੇ ਪਿੱਛੇ ਫਿਰਦਾ ਹੈ। ਅੱਛਾ, ਫਿਰ ਉਸ ਤੋਂ ਬਾਅਦ ਉਹ ਕਹਿੰਦਾ ਹੈ ਮੁਸ਼ਕਲਾਂ, ਜਿਹੜੇ ਮੁਨੀਰ ਨਿਆਜ਼ੀ ਸਨ ਨਾ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦੇਖੀਆਂ ਸਨ, ਤੇ ਉਹ ਆਪਣੀ ਮੁਸ਼ਕਲਾਂ ਦਾ ਇਜ਼ਹਾਰ ਇਦਾਂ ਕਰਦਾ ਹੈ, ਕਦੇ ਨਾ ਰੁਕੇ ਕੰਡੇ ਕੱਢੇ, ਜ਼ਖਮ ਕਿਤੇ ਨਾ ਸੀਤੇ ਮੈਂ। ਯਾਨੀ ਉਹ ਕਹਿੰਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਵੇਖੀਆਂ ਵਾ, ਇੰਨੀਆਂ ਮੁਸ਼ਕਲਾਂ ਵੇਖਣ ਦੇ ਬਾਵਜੂਦ ਵੀ ਮੈਂ ਕਦੀ ਮੈਂ ਨਹੀਂ ਸੀ ਕਿਹਾ ਕਿ ਮੈਂ ਆਪਣੇ ਮੌਕਫ ਤੋਂ ਪਿੱਛੇ ਹਟ ਜਾਵਾਂ। ਜਿਹੜਾ ਉਹਨਾਂ ਦਾ ਮੌਕਫ ਸੀ ਨਾ, ਹਰ ਬੰਦੇ ਤਾਂ ਕੋਈ ਨਾ ਕੋਈ ਮੌਕਫ ਹੁੰਦਾ ਵਾ, ਕਿਸੇ ਨੂੰ ਸ਼ੌਕ ਹੁੰਦਾ ਵਾ ਲੈਕਚਰਰ ਬਣਨ ਦਾ, ਕਿਸੇ ਨੂੰ ਸ਼ੌਕ ਹੁੰਦਾ ਵਾ ਸੀਐਸਐਸ ਕਰਨ ਦਾ, ਕਿਸੇ ਨੂੰ ਸ਼ੌਕ ਹੁੰਦਾ ਵਾ ਪੀਐਮਐਸ ਕਰਨ ਦਾ, ਤੇ ਇਦਾਂ ਉਹ ਵੀ ਕਹਿੰਦਾ ਵਾ ਕਦੀ ਨਾ ਰੁਕੇ ਕੰਡੇ ਕੱਢੇ, ਜ਼ਖਮ ਨਾ ਕਦੀ ਸੀਤੇ ਮੈਂ, ਕਦੀ ਨਾ ਪਿੱਛੇ ਮੁੜ ਕੇ ਤੱਕਿਆ ਕੂਚ ਜਦੋਂ ਵੀ ਕੀਤਾ ਮੈਂ। ਯਾਨੀ ਇੱਕ ਜਗ੍ਹਾ ਤੇ ਜਦੋਂ ਮੈਂ ਟੁਰ ਜਾਂਦਾ ਵਾ ਨਾ, ਤੇ ਦੁਬਾਰਾ ਫਿਰ ਮੈਂ ਕਦੀ ਵੀ ਉਸ ਜਗ੍ਹਾ ਤੇ ਨਹੀਂ ਆਉਂਦਾ ਵਾ। ਫਿਰ ਉਸ ਤੋਂ ਬਾਅਦ ਅੱਗੇ ਆਪਾਂ ਹੈਡਿੰਗ ਦੇਣੀ ਆ ਮੌਤ ਤੋਂ ਨਾ ਡਰਨ ਵਾਲਾ। ਜਿਹੜਾ ਮੁਨੀਰ ਨਿਆਜ਼ੀ ਸੀ ਨਾ ਉਹ ਕਦੀ ਵੀ ਮੌਤ ਤੋਂ ਨਾ ਡਰਨ ਵਾਲਾ ਸੀ, ਗੋਲੀ ਦੀ ਅੱਗ ਉਹਦੇ ਅੰਦਰ ਸੀ। ਇਹ ਤੁਸੀਂ ਸ਼ੇਰ ਇੱਥੇ ਕੋਟ ਕਰਨਾ ਵਾ, ਗੋਲੀ ਦੀ ਅੱਗ ਉਹਦੇ ਅੰਦਰ ਸੀ, ਫਿਰ ਵੀ ਜ਼ਰਾ ਨਾ ਡਰਿਆ ਮੈਂ, ਮਰਨ ਤੋਂ ਪਹਿਲੇ ਸਿਗਰਟ ਪੀਤਾ, ਫਿਰ ਆਰਾਮ ਨਾਲ ਮਰਿਆ ਮੈਂ। ਆ ਦੇਖੋ ਕਿੱਦਾਂ ਠਾਠ ਨਾਲ ਮਰਿਆ ਵਾ। ਉਹ ਕਹਿੰਦਾ ਜਦੋਂ ਮੇਰਾ ਆਖਰੀ ਵਕਤ ਹੋਏਗਾ ਨਾ, ਤੇ ਮੈਂ ਫਿਰ ਵੀ ਬੜੇ ਠਾਠ ਨਾਲ
ਆਠ ਬਾਠ ਨਾਲ ਜਾਣਾ ਵਾ, ਮੇਰੇ ਅੰਦਰ ਬਿਲਕੁਲ ਵੀ ਮੌਤ ਦਾ ਖੌਫ ਨਹੀਂ ਹੈਗਾ, ਮੌਤ ਤੋਂ ਮੈਂ ਕਦੀ ਨਹੀਂ ਡਰਦਾ। ਗੋਲੀ ਦੀ ਆਗ ਉਹਦੇ ਅੰਦਰ ਸੀ, ਫਿਰ ਵੀ ਜ਼ਰਾ ਨਾ ਡਰਿਆ। ਮਰਨ ਤੋਂ ਪਹਿਲੇ ਸਿਗਰਟ ਪੀਤਾ, ਫਿਰ ਆਰਾਮ ਨਾਲ ਮਰਿਆ। ਫਿਰ ਉਹ ਕਹਿੰਦਾ ਵਾ ਕਿਸਮਤ ਦੇ ਬਾਰੇ, ਜਦੋਂ ਆਪਣੀ ਕਿਸਮਤ ਦੇ ਬਾਰੇ ਕਹਿੰਦਾ ਵਾ, ਕਦੀ ਨਾ ਖੁੱਲ ਕੇ ਸਾਹਮਣੇ ਆਇਆ, ਕਦੀ ਨਾ ਖੁੱਲ ਕੇ ਸਾਹਮਣੇ ਆਇਆ ਮੈਂ, ਅੱਧਾ ਬੂਹਾ ਰਿਹਾ ਖੁੱਲਾ, ਅੱਧਾ ਮਰਨ ਜੀਣ ਤੋਂ ਪਹਿਲੇ। ਯਾਨੀ ਉਹ ਕਹਿੰਦਾ ਵਾ ਆਪਣੀ ਕਿਸਮਤ ਦੇ ਬਾਰੇ ਕਿ ਜਦੋਂ ਆਪਣੀ ਕਿਸਮਤ, ਜਦੋਂ ਇਨਸਾਨ ਦੀ ਕਿਸਮਤ ਚੰਗੀ ਹੁੰਦੀ ਆ ਨਾ, ਉਹ ਪੁੱਠਾ ਹੱਥ ਵੀ ਰੱਖੇ ਨਾ ਤੇ ਸਾਰੇ ਕੰਮ ਉਹਦੇ ਸਿੱਧੇ ਹੋ ਜਾਂਦੇ ਆ, ਤੇ ਜਦੋਂ ਬੰਦੇ ਦੀ ਕਿਸਮਤ ਚੰਗੀ ਨਾ ਹੋਵੇ ਨਾ, ਬੰਦਾ ਸਿੱਧਾ ਹੱਥ ਵੇਖ ਕੇ ਨਾ, ਤੇ ਸਾਰੇ ਦੇ ਸਾਰੇ ਕੰਮ ਉਹਦੇ ਪੁੱਠੇ ਹੋ ਜਾਂਦੇ ਨੇ। ਫਿਰ ਉਸ ਬਾਅਦ ਅੱਗੇ ਆਪਾਂ ਹੈਡਿੰਗ ਦੇਣੀ ਆ ਜ਼ਿੱਦੀ ਸ਼ਾਇਰ, ਜਿਹੜਾ ਮੁਨੀਰ ਨਿਆਜ਼ੀ ਸੀ ਨਾ, ਜਦੋਂ ਆਪਾਂ ਪਹਿਲੇ ਪੜ੍ਹਿਆ ਕਿ ਸਾਬਿਤ ਕਦਮ ਰਹਿਣ ਵਾਲਾ ਸੀ, ਜਾਂ ਉਹ ਜ਼ਿੱਦੀ ਸ਼ਾਇਰ ਸੀ, ਜਾਂ ਉਹ ਆਪਣੀ ਗਲਤ ਪਿੱਛੇ ਨਹੀਂ ਸੀ ਹਟਣ ਵਾਲਾ, ਤੇ ਉਹ ਆਪਣੀ ਸ਼ਾਇਰੀ ਦੇ ਬਾਰੇ ਕਹਿੰਦੇ ਨੇ, ਆਪਣੀ ਜ਼ਿੱਦ ਦੇ ਬਾਰੇ ਕਿ ਮੈਂ ਬਹੁਤ ਜ਼ਿੱਦੀ ਸ਼ਾਇਰ ਆ, ਰਾਸਤੇ ਵਿੱਚ ਜਦੋਂ ਮਿਲੀ ਉਹ ਨਹੀਂ, ਜ਼ਿੱਦੀ ਸ਼ਾਇਰੀ ਆਪਣੇ ਬਾਰੇ ਕਹਿੰਦੇ ਨੇ ਕਿ ਚੋਰ ਅੱਖਾਂ ਨਾਲ ਕਦੀ ਨਾ ਤੱਕਾਂ ਮੈਂ, ਯਾਨੀ ਕਿਸੇ ਵੀ ਬੰਦੇ ਨੂੰ ਮੈਂ ਚੋਰ ਅੱਖਾਂ ਨਾਲ ਨਹੀਂ ਤੱਕਦਾ, ਮੈਂ ਦੀਦਾ ਦਲੇਰੀ ਨਾਲ ਤੱਕਦਾ ਵਾਂ। ਚੋਰ ਅੱਖਾਂ ਨਾਲ ਕਦੀ ਨਾ ਤੱਕਾਂ ਮੈਂ, ਏਡੀ ਵੱਡੀ ਗੱਲ ਨਹੀਂ ਸੀ ਹੋਈ, ਮੈਂ ਤੇ ਉਹ ਕੋਈ 2 ਸਾਲਾਂ ਦੇ ਰੁੱਸੇ ਸਾਂ। ਮਤਲਬ ਮੁਨੀਰ ਨਿਆਜ਼ੀ ਕਿਸੇ ਬੰਦੇ ਨਾਲ ਜਾਂ ਆਪਣੇ ਦੋਸਤ ਨਾਲ ਜਾਂ ਕਿਸੇ ਨਾਲ ਵੀ ਜਦੋਂ ਰੁੱਸ ਜਾਂਦੇ ਸਨ ਨਾ, ਤੇ ਫਿਰ ਉਹ ਕਹਿੰਦਾ ਕਿ ਮੈਂ ਇਦਾਂ ਕਦੀ ਨਹੀਂ ਸੀ ਕੀਤਾ ਕਿ ਮੈਂ ਉਹਨੂੰ ਜਾ ਕੇ ਮਨਾ ਲਵਾਂ ਉਸ ਬੰਦੇ ਨੂੰ। ਇਦਾਂ ਦੀ ਆਪਾਂ ਪੇਪਰ ਵਿੱਚ ਹੈਡਿੰਗ ਦੇਣੀ ਆ। ਯਾਨੀ ਤੁਹਾਨੂੰ ਅਗਰ ਜ਼ਿਆਦਾ ਸ਼ੇਰ ਨਹੀਂ ਵੀ ਯਾਦ ਹੁੰਦੇ ਨਾ ਪੇਪਰ ਵਿੱਚ, ਇੱਕ ਕੁਐਸਚਨ ਦੇ ਵਿੱਚ ਘੱਟੋ ਘੱਟ ਤੁਸੀਂ 5 ਸ਼ੇਰ ਤਾਂ ਲਾਜ਼ਮੀ ਹੀ ਲਿਖਣੇ ਹੁੰਦੇ ਆ। ਫਿਰ ਉਹ ਆਪਣੀ ਦੋਸਤ ਵਾਸਤੇ ਜਾਂ ਜਿਹੜੀ ਉਹਨਾਂ ਦੀ ਮਹਿਬੂਬਾ ਸੀ ਨਾ, ਉਹਦੇ ਵਾਸਤੇ ਇੱਕ ਸ਼ੇਰ ਉਹਨਾਂ ਨੇ ਕਿਹਾ ਵਾ ਕਿ ਸੋਹਣੀ ਕੁੜੀਏ ਰੰਗਾਂ ਦੀ ਕੁੜੀਏ, ਮੈਂ ਟੁਰ ਜਾਵਾਂਗਾ ਮੁੜ ਕੇ ਨਹੀਂ ਆਵਾਂਗਾ, ਫਿਰ ਪਛਤਾਵੇਂਗੀ ਹੱਸ ਕੇ ਬੁਲਾਵੇਂਗੀ ਫਿਰ ਵੀ ਨਹੀਂ ਆਵਾਂਗਾ, ਉੱਚੇ ਆਸਮਾਨ ਦਾ ਤਾਰਾ ਬਣ ਜਾਵਾਂਗਾ, ਦੂਰ ਦੂਰ ਰਵਾਂਗਾ ਤੇ ਤੈਨੂੰ ਤੜਪਾਵਾਂਗਾ। ਮਤਲਬ ਇਹ ਮੁਨੀਰ ਨਿਆਜ਼ੀ ਦਾ ਇੱਕ ਕੁਐਸਚਨ ਇਹ ਪੇਪਰ ਵਿੱਚ ਲਾਜ਼ਮੀ ਆਉਂਦਾ ਵਾ, ਤੇ ਜਿਹੜੀ ਹੈ ਤੁਹਾਨੂੰ ਮੈਂ ਹੈਡਿੰਗ ਦੱਸੀਆਂ ਨਾ 7 ਤੇ 8, 7 ਤੋਂ 8 ਦੱਸਿਆ ਘੱਟੋ ਘੱਟ, ਤੇ ਇਹਦੇ ਵਿੱਚ ਤੁਸੀਂ ਅਗਰ ਇੱਕ ਹੈਡਿੰਗ ਦੇ ਵਿੱਚ ਇੱਕ ਸ਼ੇਰ ਵੀ ਲਿਖ ਦਿੰਦੇ ਹੋ ਨਾ, ਜ਼ਿਆਦਾ ਨਹੀਂ ਲਿਖ ਸਕਦੇ ਤੁਸੀਂ, ਜਾਂ ਤੁਸੀਂ 8 ਹੈਡਿੰਗ ਲਿਖੀਆਂ, ਕੋਈ ਐਸੀ ਹੈਡਿੰਗ ਹੈ ਜਿਹਦੇ ਵਿੱਚ ਤੁਹਾਨੂੰ ਸ਼ੇਰ ਨਹੀਂ ਆ ਰਿਹਾ, ਤੇ ਤੁਸੀਂ ਉਹਦੇ ਵਿੱਚ ਨਾ ਲਿਖੋ ਸ਼ੇਰ, ਬਾਕੀ ਜਿਹੜੀ ਹੈਡਿੰਗ ਹੈ ਤੁਹਾਨੂੰ ਜੀ ਕੋਈ ਕਮ ਸੇ ਕਮ ਤੁਸੀਂ ਪੰਜਾਬੀ ਦੀ ਪੂਰੀ ਕਿਤਾਬ ਵਾਸਤੇ ਅਗਰ ਤੁਸੀਂ ਘੱਟੋ ਘੱਟ ਕੋਈ 30 ਸ਼ੇਰ ਵੀ ਯਾਦ ਕਰ ਲੈਂਦੇ ਹੋ ਨਾ, ਤਾਂ ਤੁਹਾਡੇ ਪੇਪਰ ਵਿੱਚ 80+ ਨੰਬਰ ਆਸਾਨੀ ਨਾਲ ਆ ਸਕਦੇ ਨੇ। मैम एक क्वेश्चन है। हाँ जी पूछिए। अच्छा ये इंग्लिश की कोटेशन भी याद हो जानियां ना, ये उर्दू की शायरी भी याद हो जानी, लेकिन पंजाबी की शायरी मतलब कोई ऐसा तरीका कोई मेथड के आसान जड़ा ना शेर ज्यादा से ज्यादा तैयार हो वाजा ना। बेटा तुसी पंजाबी हो, जी जी पंजाबी हाँ पंजाबी हो के भी तुहानू पंजाब दे शेर नहीं याद आउंदे? असल मैडम ना ये ना कल्चर ते डिपेंड करदा कि असा हुण जितनी भी तालीम हासिल कीती उर्दू इंग्लिश विच ते इस वजह नाल जड़ा ना मुश्किल आंदी है पंजाबी यानी शेर याद करने च। ਕਦੀ ਤੁਸੀਂ ਕਿਸੇ ਦੇ ਵਿਆਹ ਤੇ ਨਹੀਂ ਗਏ? ਕਦੀ जी ਕਿਸੇ ਦੇ मैडम ਵਿਆਹ ਤੇ ਨਹੀਂ? जी जी गया ਕਿਸੇ गया ਉੱਥੇ ਇੰਨੇ ਤੇ ਕੁੜੀਆਂ ਗਾਣੇ ਗਾਉਂਦੀਆਂ ज्यादा गौर ਹੁਣ। नहीं किया। ਬਸ ਤੁਸੀਂ ਹੁਣ ਜਦੋਂ ਹੁਣ ਤੁਸੀਂ ਪੰਜਾਬੀ ਦੇ ਪੇਪਰ ਚ ਜੇ ਤੁਸੀਂ ਨੰਬਰ ਲੈਣੇ ਆ ਨਾ 80+, ਤੇ ਹੁਣ जी ਤੁਸੀਂ जी ਗੌਰ ਕਰਨਾ ਵਾ, ਕਿਸੇ ਵੀ ਸ਼ਾਦੀ ਤੇ ਜਾਣਾ ਵਾ ਨਾ, ਉੱਥੇ ਸਿਰਫ जी ਕੁੜੀਆਂ जी ਤੇ ਗੌਰ ਕਰਨਾ ਵਾ ਕਿ ਕੁੜੀਆਂ ਕਿੱਦਾਂ ਦੇ ਗਾਣੇ ਗਾਉਂਦੀਆਂ। ਠੀਕ। ਮੇਰਾ ਨਾ ਇੱਕ ਕਲਾਸ ਫੈਲੋ ਉਹ ਕਹਿੰਦਾ ਕਿ ਅਸੀਂ ਨਾ ਸਟ੍ਰਾਈਕੀ ਸਪੀਕਿੰਗ ਆ, ਤੇ ਮੈਨੂੰ ਨਾ ਪੰਜਾਬੀ ਦੀ ਕੱਖ ਨਹੀਂ ਸਮਝ ਆਉਂਦੀ, ਮੈਨੂੰ ਨਹੀਂ ਪਤਾ ਪੰਜਾਬੀ ਵਿੱਚ ਹੁੰਦਾ ਕੀ ਆ। ਪਿਛਲੀ ਦਫ਼ਾ ਜਦੋਂ ਉਹਨੇ ਪੇਪਰ ਦਿੱਤਿਆ ਨਾ, ਤੇ ਉਹਦੇ ਪੰਜਾਬੀ ਦੇ ਵਿੱਚੋਂ 56 ਨੰਬਰ ਆਏ ਆ, ਉਹ ਕਹਿੰਦਾ ਮੈਂ ਤਾਂ ਪੇਪਰ 'ਚ ਕੁਛ ਲਿਖ ਕੇ ਨਹੀਂ ਆਇਆ, ਪਤਾ ਨਹੀਂ ਉਹਨੇ ਮੈਨੂੰ 56 ਨੰਬਰ ਕਿੱਥੋਂ ਦੇਤੇ। जी, लालच होंगी है कि हम सीएसएस के अंदर ये चीज नहीं वेखी जानी कि तुसा केड़े केड़े सब्जेक्ट रखे ना, मेन चीजें वेखी जानी है कि थोड़े मार्क्स ओवरऑल कितने आए ना, मेरिट तो इथों आहो ही बनना। अपने ते ही पूछना, पोते जी तू जी इन्ने सा इतना टाइम ते हो गया तेन पढ़ते नू, सारी ब्रांच च मैं रोला पाया सी कि मेरा मेरा पुत कुछ बड़ा लग गया, मेरा पुत तू की किता। ठीक है चलो नहीं इंशाल्लाह। मैं नहीं बेटा, मैं मजाक नहीं कर रही थोड़े नाल। जदों हुण जी तुसी जी ना कुड़ियां गाने गुणे गाउंदियां ना शादी ते, जी जी
ਉਹ ਤੁਸੀਂ ਬਸ ਯਾਦ, ਤੁਸੀਂ ਉਦੋਂ ਨਾ ਉਧਰ ਕੰਨ ਰੱਖਣਾ ਜਦੋਂ ਕੁੜੀਆਂ जी ਗਾਣੇ जी ਗਾਉਣਗੀਆਂ ਵਿਆਹ ਤੇ, ਠੀਕ ਹੈ ਬਸ ਜਿਹੜਾ ਕੁਝ ਤੁਸੀਂ ਉੱਥੇ ਸੁਣਨਾ, ਜਿਹੜਾ ਕੁਝ ਤੁਸੀਂ ਉੱਥੇ ਦੇਖਣਾ ਨਾ, ਉਹੀ ਚੁੱਪ जी जी ਕਰਕੇ ਪੇਪਰ ਨਾ ਸਾਫ ਸੁਥਰਾ ਕਰਕੇ ਲਿਖ ਦੇਣਾ। ਠੀਕ ਹੈ ਜੇ ਤੁਹਾਡੇ ਪੇਪਰ ਨਾ ਆਉਣ ਨਾ 70-80, ਤੇ ਫਿਰ ਆ ਕੇ ਮੈਨੂੰ ਦੱਸਿਓ। ਠੀਕ ਹੈ ਮੈਡਮ, ਸਹੀ ਇਨਸ਼ਾਅੱਲਾ। ਹੋਰ ਕੁਛ, ਮੈਨੂੰ ਲੱਗਦਾ ਅੱਜ ਜਿਹੜੇ ਬੱਚੇ ਆ ਨਾ ਉਹਨਾਂ ਨੇ ਆਉਣਾ ਵਾ 9:30 ਵਜੇ, ਤੇ 9:30 ਵਜੇ ਅਸੀਂ ਤੇ ਟੁਰ ਜਾਣਾ ਵਾ। ਜਿਹੜਾ ਜੀ ਮੁਨੀਰ ਜੀ ਨਿਆਜ਼ੀ ਆ ਨਾ, ਇਹਦੀ ਇੱਕ ਨਜ਼ਮ ਹੈਗੀ ਆ, ਇਹਦੇ ਅੱਬੇ ਨੇ ਨਾ ਇਹਨੂੰ ਕਿਸੇ ਪਿੰਡ ਘੱਰਿਆ ਸੀ ਕਿ ਉੱਥੇ ਜਾ ਕੇ ਨਾ ਤੂੰ ਟੀਚਿੰਗ ਕਰਨੀ ਆ, ਉੱਥੇ ਨਾ ਉਹ ਪਿੰਡ ਦੇ ਵਿੱਚ ਨਾ ਕੋਈ ਟੀਚਰ ਨਹੀਂ ਹੈਗਾ, ਉੱਥੇ ਜਾ ਕੇ ਤੂੰ ਬੱਚਿਆਂ ਨੂੰ ਪੜ੍ਹਾਉਣਾ ਵਾ। ਜਦੋਂ ਉੱਥੇ ਲੰਘਣ ਲੱਗਿਆ ਨਾ ਇੱਕ ਪਿੰਡ ਦੇ ਕੋਲ, ਕਮਾਨ ਦਾ ਪਤਾ ਵਾ ਨਾ, ਕਮਾਨ ਕੀ ਹੁੰਦਾ ਵਾ, ਗੰਨੇ ਦਾ ਨਹੀਂ ਖੇਤ, ਗੰਨੇ ਦਾ, ਗੰਨੇ ਜੀ ਦਾ, ਗੰਨੇ ਗੰਨੇ ਜੀ ਜੀ ਗੰਨੇ ਦਾ ਗੰਨੇ ਦਾ, ਉਹਨੂੰ ਹੀ ਕਮਾਨ ਕਹੀਦਾ ਹੁੰਦਾ ਪੰਜਾਬੀ ਚ। ਤੇ ਜਦੋਂ ਉੱਥੋਂ ਲੰਘਣ ਲੱਗਿਆ ਨਾ, ਸ਼ਾਮ ਦਾ ਟਾਈਮ ਸੀ, ਤੇ ਉਹਦੇ ਕੋਲ ਨਾ ਕਿਤੇ ਸੱਪ ਜਾ ਲੰਘ ਗਿਆ, ਉਹ ਨਾ ਘੋੜੀ ਤੇ ਸੀਗਾ, ਸੱਪ ਉਹਦੇ ਕੋਲ ਜਦੋਂ ਲੰਘ ਗਿਆ ਨਾ, ਤੇ ਉੱਥੇ ਉਹਨੇ ਲਾਤੀ ਦੌੜ, ਕਾਫੀ ਅੱਗੇ ਜਾ ਕੇ ਨਾ ਪਿੱਛੇ ਮੁੜ ਕੇ ਕਹਿੰਦਾ, ਹੁਣ ਤੂੰ ਆ, ਮੈਂ ਹੁਣ ਨਹੀਂ ਡਰਦਾ ਤੇਰੇ ਤੋਂ। ਮਤਲਬ ਕਾਫੀ, ਜਦੋਂ ਸੱਪ ਉਹਦੇ ਕੋਲ ਲੰਘ ਗਿਆ ਨਾ, ਉਦੋਂ ਤੋਂ ਉਹ ਡਰ ਗਿਆ, ਜੀ ਜੀ ਕਾਫੀ ਅੱਗੇ ਜਾ ਕੇ ਫਿਰ ਪਿੱਛੇ ਮੁੜ ਕੇ ਕਹਿੰਦਾ, ਮੈਂ ਨਹੀਂ ਡਰਦਾ ਤੇਰੇ ਤੋਂ। ਜੀ ਜੀ ਹੁਣ ਆ ਸਮਝ ਆਈ? ਜੀ, ਸਮਝ ਆ ਗਈ ਹੈ ਕਿ ਜਿਲੇ ਵਕਤ ਗੁਜ਼ਰ ਗਿਆ ਫਿਰ ਜੜਾ ਨਾ ਪਛਤਾਉਣ ਦਾ ਫਾਇਦਾ ਕੋਈ ਹਾਂਜੀ ਨਹੀਂ ਜੀ, ਹੋਇਆ। ਜੀ ਬੇਟਾ ਪੰਜਾਬੀ ਤਾਂ ਬਹੁਤ ਈਜ਼ੀ ਸਬਜੈਕਟ ਹੈ, ਅਗਰ ਆਪ ਇਸਕੋ ਥੋੜਾ ਸਾ ਟਾਈਮ ਵੀ ਦੇ ਦੇਤੇ ਹੈ ਨਾ, ਥੋੜਾ ਹੋਰ ਸੇ ਪੜ੍ਹ ਲੇਤੇ ਹੈਂ, ਤੋ ਇਸਮੇ ਜੀ ਜੀ ਆਪਕੇ ਬਾਕੀ ਪੇਪਰੋਂ ਕੀ ਜਿਤਨੀ ਵੀ ਕਸਰ ਹੈ ਨਾ, ਵੋ ਸਾਰੀ ਇਸਮੇ ਪੂਰੀ ਹੋ ਜਾਤੀ ਹੈ, ਕਿਉਂਕਿ ਕੰਪੀਟੀਸ਼ਨ ਮੇਂ ਨਾ ਹਰ ਬੱਚੇ ਯੇ ਇਸ ਚੀਜ਼ ਪੇ ਫੋਕਸ ਰਖਤੇ ਹੈ ਕਿ ਜੋ ਮੇਰੀ ਇੰਗਲਿਸ਼ ਕਾ ਪੇਪਰ ਹੋ ਨਾ, ਵੋ ਅੱਛਾ ਹੋ। ਜੀ ਬਿਲਕੁਲ तो इंग्लिश के पेपर में तो वैसे ही उसकी बहुत स्ट्रिक्टली चेकिंग करता है जो एग्जामिनर होते हैं, जी तो जी पंजाबी के पेपर में इतनी ज्यादा नहीं होती, इसमें 90-90+ भी बच्चों के मार्क्स आ जाते हैं। ठीक है इसमें आपने अपने मेरे ख्याल में नाम के साथ लेक्चरर लिखा हुआ, आप लेक्चरर हैं? यस मैम अच्छा, आप जी पंजाब जी में रहते हैं फिर भी आपको पंजाबी नहीं आती, मुझे इस चीज पे हैरत हो रही है। आप असल बेसिकली जी पंजाबी स्पीकिंग है या सराइकी स्पीकिंग है? नहीं, मेरा तलक चकवाल तो है ते पंजाबी स्पीकिंग आ, लेकिन तालीम ज्यादातर इस्लामाबाद जड़ी है ना उदू लई है, अच्छा, तो इस वजह इधर मतलब फिर थोड़ी इंग्लिश वधिया। जी जी इंग्लिश ठीक है, पंजाबी जड़ी है ना वो मतलब पंजाबी बोलने भी मैक्सिमम विच हरफ जड़े ने वो इंग्लिश दी ते उर्दू दे मिक्स ही होंदे। लिखनी होंगी पंजाबी, जी जी पंजाबी लिखनी आंदी है वो नहीं इशू। बस तुसी लिख देनी, एग्जामिनर आप ही पढ़ लोगा। ठीक है मैडम, ठीक है और पूछना कुछ? बस जजाकअल्लाह। और ये बुक का नाम क्या है मैडम? बुक, एक बुक का नाम जेड़ा हैगा ना, जेड़ी जी जी पीएमएस वास्ते आ, ओदे ओदा नाम है गवाही, अगवाही, गवाही, ठीक है अगवाही। अगवाही, अगवाही मैं नोट हाँ कर तुसी, लेना। हाँ तुसी ए ले लो, या जी जी सीएसएस वास्ते लैनी है, तो तुसी इल्मी वालियां दी लै लो, तहफीम पंजाबी, ठीक है यानी ठीक है मैडम, पीएम वास्ते अगवाही, तो सीएसएस वास्ते इल्मी तहफीम पंजाबी। ठीक है ठीक है, जजाक अल्लाह। चलो जी, ठीक हो गया, हुण तुसी जाओ करो रेस्ट, मेरे ख्याल च बाकी बच्चियां ने बाद चोना, उदों तक असी टुर जाना फिर। ठीक है मैडम जी सर आप इधर ही हैं? जी मैं इधर। सर फिर वाइंड अप करते हैं, मेरे ख्याल में बच्चे शायद नेट का इशू है, या फिर बच्चे आए थे फिर चले गए, या बाद में सर आएंगे, मैंने पता जो नहीं। जो स्टूडेंट्स कल जिन्होंने ज्वाइन किया था ना, उन्होंने पंजाबी एज एन ऑप्शनल सब्जेक्ट चूज नहीं किया है, इस वजह से जो है उन्होंने अच्छा प्लस ज्वाइन नहीं की है। जी अच्छा शायद नहीं किया होगा, पंजाबी तो वैसे अच्छा सब्जेक्ट है, ये सबको ऑप्ट करना चाहिए, मुफ्त के नंबर देता है ये। और वो जिसकी आप बात कर रही थे ना, जो बहुत ज्यादा क्वेश्चन करती है बच्ची, उसमें जी वो कह रहे थे कि हमें ना जस्ट कंपलसरी सब्जेक्ट्स की प्रिपरेशन करनी है फिलहाल। अच्छा अच्छा आई थिंक इस वजह से भी उन्होंने क्लास ज्वाइन नहीं की होगी पंजाबी की। अच्छा हो सकता है। ओके चलो ठीक है फिर सर, माइंड ओके, करते हैं इसको। हेलो थैंक यू, लास्ट प्लीज। फिर।